15 मिनट कहिंदा लाउंदा रहा तार ना, ये रोटी नहीं दिंदी उहनूं असल च। सप्प नहीं गा लड़िया, ये मर्डर होया उहनां दा। ਇਹ ਹੈ ਇੱਕ ਕਲਯੁਗੀ ਪੁੱਤਰ ਜਿਸਨੇ ਆਪਣੇ ਹੀ ਬਾਪ ਨੂੰ ਦਰਦਨਾਕ ਮੌਤ ਦੇ ਦਿੱਤੀ। ਮੌਤ ਵੀ ਅਜਿਹੀ ਦਿੱਤੀ ਕਿ ਸੁਣ ਕੇ ਰੂਹ ਕੰਬ ਉੱਠੇਗੀ, ਕਿਉਂਕਿ ਇਸ ਕਲਯੁਗੀ ਪੁੱਤਰ ਨੇ ਆਪਣੇ ਪਿਤਾ ਨੂੰ ਕਰੰਟ ਲਗਾ ਕੇ ਕਤਲ ਕਰ ਦਿੱਤਾ। ਦਰਅਸਲ ਇਹ ਮਾਮਲਾ ਗੁਰਦਾਸਪੁਰ ਦੇ ਪਿੰਡ ਜਫਰਵਾਲ ਦਾ ਏ, ਜਿੱਥੇ ਜ਼ਮੀਨ ਖੁੱਸ ਜਾਣ ਦੇ ਡਰ ਨੇ ਇੱਕ ਪੁੱਤਰ ਨੂੰ ਕਾਤਲ ਬਣਾ ਦਿੱਤਾ। ਹਰਪਾਲ ਸਿੰਘ ਨਾਮੀ ਇਸ ਸ਼ਖਸ ਨੇ ਆਪਣੇ ਪਿਤਾ ਦਾ ਕਤਲ करंट लगा के कीता अते बाद विच लाश नू खुरद बुरद करन लई सवेर होण तो पहला ही उसका संस्कार कर दिता। हरपाल सिंह दे वड्डे भरा दे दसण मुताबिक बुजुर्ग तरसेम सिंह ने बणदी पैली साडे दोहां दे नाम लगवा दित्ती सी, पर उसके छोटे भरा दा उसके पिता दे नाल झगड़ा रहिंदा सी, जिसके कारण उसने रात समय सुते पए पिता नू करंट लगा के मार दिता। उसने दस्या कि मेरा पिता 15 मिनट तक तड़फदा रहा। मेरा नाम रिशपाल सिंह है भाजी, तो मेरे फादर का नाम आ तरसेम सिंह, चंडीगढ़ रहना मैं, चंडीगढ़ ही रेंदे मेरे को, तो 13 तरीक नूं आए हैं उत्थों मेरे को, 14 तरीक नूं रात नूं इन्हां दा डैथ हुंदी आ। मैनूं नहीं रात कोई पता, सवेरे लोगों ने मैनूं पिंडों दिन चढ़े फोन किया भी तेरे डैडी नूं की गल होगी है, तो मैं कहा भी डैडी तो चंगे भले आए हैं पिंड, कल दे गल ही नहीं कोई, तो उन्होंने मैं दस्या फिर भी तेरे फादर की डैथ हो गई आ, तो संस्कार भी हो गया, तो मैं क्या ठीक है। फिर मैं उतों आया वा, मतलब भी 4-5 घंटे भाई लग जाते उतों आंदे, मैं आया जो मैं मड़ियाँ च गया सीधा, तो गलबात जी हुई है केंद्र कि सप्प लड़ गया उन्हों, तो अं संस्कार करता कि नीला हों जाता कहने हाथ नहीं हिलाना, इदा दल जी भी चलो ठीक आ। तो उस बाद अगले दिन मैं तो डिप्रैशन चल गया भाजी, प्यो मरिया मेरा, मेरे तो चंगे भले आए हैं मेरे को, तो अगले दिन मैं फुल इन्होंने कहा फुल फुल तार के सीधा चल गया कीरतपुर साहब, गए हैं फुल तार के, तो आ गए हैं फुल तार के, आए तो बाद फिर मैनू मैं चंडीगढ़ चल गया, पजल हो गया भी की करा की ना करा। फिर मैनू निके निके गल्लां जिहड़ियां हौली हौली बाहर आईयां ने भी ये जिहड़ा काम आ ये गलत होया, रात इन्हां अपने आप कुछ नहीं होया, सप्प नहीं गा लड़िया, ये मर्डर होया उन्हां दा। ते फिर मैं आ के ते कल मैं दरखास्त दी है जी। की पता लगा कि मर्डर किया की सारी कहानी? ये मेरा भरा वा नाल, ठीक है जी, ते बाकी कल दा ते वेखो काम है नहीं आ, दो जनानियां ने ते तीन चार पांच बंदे आ हो सकदे, बाकी इन्वेस्टिगेशन चल। ये भरा मेरे ने उत्थे जो भी सानूं पता लगा कहिंदे जी करंट ला के मारिया। चंडीगढ़ ही ये हम रब जानता सारा घर आ, वैसे तो इतने पेंदे होंगे लम्मे अपने बाहर पखा ला के, तो इदा उन्हें इकबाल किया, बाकी ये भी कला नहीं कर सकता, इनवेस्टिगेशन विच आ इहदे नाल कोई होर किन्ने बंदे आ कि मैं करंट ला के मारिया। किथे करंट लाया? कदों ये करंट लाया? रात 15 मिंट कहिंदा लाउंदा रहा तार ना, कहिंदे तड़फदा ही अगे। हाँ, ਨਿਸ਼ਾਨੀ ਵੀ ਕੋਈ ਦੱਸੀ? ਪਲਾਸ ਪਲੂਸ ਉੱਥੇ ਪਿਆ ਦਾ ਪਲਾਸ ਆ ਵੇਖਿਆ ਜੀ ਅਸੀਂ ਆ ਕੇ, ਕਹਿੰਦਾ ਪਿਆ ਵਾ ਪਲਾਸ, ਉਹਦੇ ਦੱਸੀ ਆ ਉਹਨੇ ਨਿਸ਼ਾਨੀ। ਉਹਨੇ ਲਾਇਆ ਕਿਉਂ ਕਰੰਟ? ਕੀ ਦੱਸਿਆ? ਇਹ ਵੇਖੋ ਜੀ, ਸਾਰੀ ਜ਼ਮੀਨ ਬਾਪੂ ਨੇ ਥਾਂ ਥਾਂ ਰਜਿਸਟਰੀ ਕਰਤੀ, 6 ਕਿੱਲੇ ਉਹਨੂੰ ਜ਼ਮੀਨ ਆਉਂਦੀ ਆ, ਪੂਰੀ ਰਜਿਸਟਰੀ ਕਰਤੀ ਉਹਦੇ ਨਾਲ, ਇਹ ਰੋਟੀ ਨਹੀਂ ਦਿੰਦੇ ਉਹਨੂੰ ਅਸਲ 'ਚ, ਅਤੇ 2 ਦਿਨ ਪਹਿਲਾਂ ਆਹ ਮਕਾਨ ਅਸੀਂ ਆਹ ਬਾਕੀ ਜ਼ਮੀਨ ਠੇਕੇ ਦਿੱਤੀ, ਬਾਪੂ 4 ਕਿੱਲੇ ਹਿੱਸਾ ਕੱਢਿਆ ਸੀ ਬਾਪੂ ਦਾ, ਇਹ ਜਿਹੜੀ ਜ਼ਮੀਨ ਆ ਠੇਕੇ ਦਿੱਤੀ ਅਸੀਂ, ਇੱਥੇ ਆਏ ਨੇ ਅਤੇ ਇੱਥੇ ਆ ਘਰ ਨੂੰ ਨਾ ਤਾਲਾ ਨਹੀਂ ਮਾਰਿਆ ਸੀ ਇਹਨੇ, ਧੱਕੇ ਨਾਲ ਮਾਰ ਨਹੀਂ ਦਿੱਤਾ ਤਾਲਾ, ਇੱਥੇ ਮੋਟਰਸਾਈਕਲ ਸੀ ਸਪਲੈਂਡਰ ਡੈਡੀ ਦਾ, ਇਹ ਮੋਟਰਸਾਈਕਲ ਇਹਨੇ ਗਾਂਹ ਪਛਾਂਹ ਕਰਤਾ, ਅਤੇ ਫੋਨ 'ਤੇ ਜਦੋਂ ਗੱਲ ਪੁੱਛਿਆ ਡੈਡੀ ਨੇ ਪੁੱਛਿਆ ਵਾ ਜਿਨ ਅਤੇ ਵੀ ਮੇਰਾ ਮੋਟਰਸਾਈਕਲ ਕਿੱਥੇ, ਅਤੇ ਅੱਗੋਂ ਗਾਲਾਂ ਬੰਦਾ ਕਰਦਾ ਵੀ ਕਹਿੰਦਾ ਤੂੰ ਆ ਕੇ ਦੱਸੀ ਵੜੀ ਇੱਥੇ ਕਿਹੜਾ ਮੋਟਰਸਾਈਕਲ ਕਿਹੜਾ ਨਹੀਂ ਕਿਹੜਾ ਨਹੀਂ, ਅਤੇ ਉਹ ਗੁੱਸੇ ਦੇ ਮਾਰਿਆ ਡੈਡੀ ਉੱਥੋਂ ਆਏ ਵੀ ਮੈਂ ਚਲੋ ਗੱਲਬਾਤ ਕਰਕੇ ਆਉਂਦਾ ਵੀ ਨਾ ਤੂੰ ਮੈਨੂੰ ਰੋਟੀ ਦਿੰਦਾ ਨਾ ਤੂੰ ਮੈਨੂੰ ਕੋਈ ਰਹਿਣ ਨਹੀਂ ਦਿੰਦਾ ਚੱਜ ਨਾਲ, ਕਿ ਮੈਂ ਮਾੜਾ ਕੀ ਕੀਤਾ ਵੀ ਜਾਇਦਾਦ ਸਾਰੀ ਮੈਂ ਦੇ ਦਿੱਤੀ ਆ, ਉਹ ਗੱਲਬਾਤ ਹੋਈ ਆ ਸਾਰੀ, ਆਏ ਆ ਅਤੇ ਇੱਥੇ ਪਟਵਾਰੀ ਕੋਲ ਵੀ ਗਏ ਡੈਡੀ, ਅਤੇ ਮੁੜ ਕੇ ਦੂਜਾ ਆਪਣੇ ਕਹਿੰਦੇ ਆ ਵੀ ਥਾਣੇ ਵੀ ਚੱਲੇ ਆ, ਅਤੇ ਮੇਰੇ ਮਾਮੇ ਦਾ ਮੁੰਡਾ ਟੱਕਰ ਪਿਆ ਰਾਹ 'ਚ, ਵੀ ਸਰ ਕੋਈ ਭਾਜੀ ਸੋਚ ਨਹੀਂ ਸਕਦਾ ਕਿ ਪੁੱਤ ਇੱਦਾਂ ਕਰ ਸਕਦਾ, ਨਾ ਮੈਂ ਹੀ ਸੋਚ ਸਕਦਾ, ਮੇਰਾ ਭਰਾ ਇੱਦਾਂ, ਮੈਂ ਆਉਣੀ ਕਿਉਂ ਦੇਣਾ ਸੀ ਚੰਡੀਗੜ੍ਹ, ਮੈਂ ਪਛਤਾਉਣਾ ਕਿਉਂ ਆਉਣ ਦਿੱਤਾ। ਅਤੇ ਉਹ ਤੋਂ ਬਾਅਦ ਫਿਰ ਇਹਨਾਂ ਨੇ ਕੀਤਾ ਵੀ
आ गए घर उधर रात ही फिर इन्हें यह किया भी बापू ने डरावा ही दिता भी दबका मारिया भी मैं जो रजिस्ट्री करा सकदा तो तड़ा भी सकदा वा इन्नी की कहानी है सिर्फ ਇਹ ਕਰਨਾ ਮੇਨ ਲਾਸ਼ ਨੂੰ ਖੁਰਦਬੁਰ ਕਰਨਾ ਜੇ ਸੰਸਕਾਰ ਵੀ ਕਰਤਾ ਸੰਸਕਾਰ ਵੀ ਕਰਤਾ ਹਾਂਜੀ ਪਹਿਲਾਂ ਇਹ ਮੈਨੂੰ ਕਹਿੰਦੇ ਕਿ ਸਵੇਰੇ ਕੀਤਾ ਸੰਸਕਾਰ ਉਸ ਵਕਤ ਇਹ ਵੀ ਸੱਪ ਲੜ ਗਿਆ ਸੀ ਜ਼ਹਿਰ ਫੈਲਦਾ ਜਾਂਦਾ ਸੀ ਉਹ ਫੁੱਲਦੀ ਜਾਂਦੀ ਸੀ ਨੀਲੀ ਹੋ ਗਈ ਬੋਡੀ ਰਾਤੋਂ ਰਾਤ ਕਰਤਾ ਅਤੇ ਬਾਅਦ ਵਿੱਚ ਪਤਾ ਲੱਗਾ ਜਦੋਂ ਮੈਨੂੰ ਵੀ ਇਹ ਤਾਂ ਰਾਤ ਹੀ ਸੰਸਕਾਰ ਹੋ ਗਿਆ ਫਿਰ ਮੈਂ ਕਾਰਵਾਈ ਕੀਤੀ ਹੈ ਜੀ ਕੱਲ੍ਹ ਆ ਕੇ ਕੀ ਮੰਗ ਕਰਦੇ ਹੋ ਮੈਂ ਕਹਿੰਦਾ ਜੀ ਬਿਲਕੁਲ ਸੱਚ ਦਾ ਸੱਚ ਜੇ ਇਹਦੇ ਨਾਲ ਕੋਈ ਹੋਰ ਆ ਕੋਈ ਵੀ ਜਿਹੜਾ ਵੀ ਇਹਨਾਂ ਹੈਗਾ ਉਹਦਾ ਪੂਰਾ ਕਾਰਵਾਈ ਦੋਸ਼ੀ ਹੈਗੇ ਆ ਜੀ ਹੋਣਾ ਚਾਹੀਦਾ ਜੋ ਵੀ ਇਹਦੀ ਕਾਰਵਾਈ ਇਨਸਾਫ ਚਾਹੀਦਾ ਪੂਰਾ ਤੁਹਾਡਾ ਜਿਹੜਾ ਛੋਟਾ ਭਰਾ ਸੀ ਉਹ ਇੱਥੇ ਰਹਿੰਦੀ ਉਹਦੀ ਫੈਮਿਲੀ ਹਾਂਜੀ ਇੱਥੇ ਰਹਿੰਦੀ ਆ ਉਹ ਘਰ ਉਹ ਘਰ ਹਾਂਜੀ ਹੁਣ ਨਹੀਂ ਉਹਦੀ ਰੈਸਟ ਪੈ ਗਈ ਆ ਹਾਂ ਉਹਨੇ ਕਬੂਲ ਵੀ ਕੀਤਾ ਮੈਂ ਕਰੰਟ ਲਾ ਕੇ ਮਾਰਿਆ ਮ੍ਰਿਤਕ ਦੇ ਛੋਟੇ ਪੁੱਤਰ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅਤੇ ਗ੍ਰਿਫਤਾਰ ਹੋਏ ਹਰਪਾਲ ਸਿੰਘ ਨੇ ਕਬੂਲ ਕਰ ਲਿਆ ਕਿ ਮੈਂ ਆਪਣੇ ਪਿਤਾ ਨੂੰ ਕਰੰਟ ਲਗਾ ਕੇ ਮਾਰ ਦਿੱਤਾ ਹੈ ਇੱਕ ਬਜ਼ੁਰਗ ਸੀ 62-63 ਸਾਲ ਦਾ ਉਹਨੂੰ ਉਹਦੇ ਮੁੰਡੇ ਵੱਲੋਂ 14 ਤਰੀਕ ਦੀ ਰਾਤ ਨੂੰ ਕਤਲ ਕਰਕੇ ਸੰਸਕਾਰ ਕਰ ਦਿੱਤਾ ਸੀ ਕਿਹਾ ਸੀ ਜਿਹਦੇ ਫੁੱਲ ਵਗੈਰਾ ਚੁਗ ਲਏ ਸੀ ਅਤੇ ਸਾਡੇ ਕੋਲ ਕੱਲ੍ਹ ਇਨਫੋਰਮੇਸ਼ਨ ਆਈ ਸੀ ਵੀ ਐਂ ਕਰਕੇ ਮੁੰਡੇ ਨੇ ਸਾਰਾ ਕੁਛ ਸਾਂਭਤਾ ਅਤੇ ਫਿਰ ਅਸੀਂ ਮੁਕੱਦਮਾ ਦਰਜ ਕੀਤਾ ਸੀ ਕੱਲ੍ਹ ਅਤੇ ਅੱਜ ਉਹਨੂੰ ਅਰੈਸਟ ਕਰ ਲਿਆ ਉਹਨੇ ਦੱਸਤਾ ਵੀ ਉਹਨੇ ਆਪਣੇ ਫਾਦਰ ਨੂੰ ਪੈਰਾਂ 'ਤੇ ਕਰੰਟ ਲਾ ਕੇ ਮਾਰਤਾ ਸੀ ਅਤੇ ਸੰਸਕਾਰ ਕਰਕੇ ਬੋਡੀ ਨੂੰ ਖੁਰਦਬੁਰਦ ਕਰਤਾ ਸੀ ਕਾਰਨ ਬਜ਼ੁਰਗ ਸੀ ਇਹਨਾਂ ਰੋਟੀ ਪਾਣੀ ਉਹਨੂੰ ਨਹੀਂ ਦਿੰਦੇ ਅਤੇ ਉਹ ਫਿਰ ਇਸ ਗੱਲ ਤੋਂ ਦੁਖੀ ਹੋ ਕੇ ਅਤੇ ਆਪਣਾ ਜਿਹੜੀ ਇਹਨਾਂ ਨੂੰ ਜ਼ਮੀਨ 12-12.5 ਕਿੱਲੋ ਜ਼ਮੀਨ ਸੀ ਉਹ ਇਹਨੂੰ ਆਪਣੇ ਨਾਂ ਕਰਤੀ ਸੀ ਇਹਨਾਂ ਦੇ ਅਤੇ ਉਹਦੀ ਰਜਿਸਟਰੀ ਤੜਾਉਣ ਲਈ ਕੋਈ ਆਪਣੀ ਚਾਰਾਜੋਈ ਕਰ ਰਿਹਾ ਸੀ ਜਿਹਦੇ ਕਰਕੇ ਇਹਨਾਂ ਨੂੰ ਪਤਾ ਲੱਗ ਗਿਆ ਅਤੇ ਇਹਨਾਂ ਨੇ ਹਾਲੇ ਤੱਕ ਇਹਨੇ ਦੱਸਿਆ ਵੀ ਇਹਨੇ ਇਕੱਲੇ ਨੇ ਮਾਰਿਆ ਬਾਕੀ ਅੱਜ ਅਰੈਸਟ ਕੀਤਾ ਹੁਣ ਅਤੇ ਰਿਮਾਂਡ ਲੈ ਕੇ ਅਗਲੀ ਇਨਵੈਸਟੀਗੇਸ਼ਨ ਜੋ ਵੀ ਨਿਕਲੂਗਾ ਉਹਦੇ ਹਿਸਾਬ ਨਾਲ ਕਰ ਲਈ ਕਹਿੰਦੇ ਸੰਸਕਾਰ ਕਰਨਗੇ ਬੰਦੇ ਹੋਰ ਕੋਈ ਸ਼ਾਮਿਲ ਨਾਲ ਉਹਦੇ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੇ ਹਿਸਾਬ ਜੋ ਨਿਕਲੂਗਾ ਉਹਦੇ ਹਿਸਾਬ ਨਾਲ ਕਰਾਂਗੇ ਇਹਦਾ ਸੰਸਕਾਰ ਰਾਤ ਕਰ ਦਿੱਤਾ ਗਿਆ ਜਿਹੜਾ ਹਾਂ ਸਵੇਰੇ 4:30-4:30 ਵਜੇ